बिस्मिल्लाहिर्रहमानिर्रहीम, अस्सलाम वालेकुम दोस्तों, मैं वास्तव यूब, उम्मीद करना तुम सारे अल्लाह ताला दे करम फजल दे नाल ठीक ठाक हो गए। तो अज का लोग कर लेने स्टार्ट। अज मैं आया हाँ अपनी दूसरी मासी घर साध भाई इन्हें घर, तो टाइम हो चुका अजे 11:45 बजे का। नाश्ता अजे तक साडा जिहड़ा बन रहा, क्योंकि घर दिन दसन तो बगैर साध भाई गए हैं बाजार सवेरे सवेरे लिया सजे लंग पलंगे तोल हाँ ते नाल तनिया दा थालन है वेखो, तो असी खा लेन नाश्ता असी कर लिया। तो हूँ बाकी घर गए नहीं अजे दस्या, मैनू भी नहीं दस लैन गया, मैं सुता पे लैके नाश्ता असी कर लिया। तो हूँ इंतजार हो रहा चाय का, तो चाय आँगी तो पीने फिर चाय। अलहमदुल्ला जी रोटी इधर आ गई जी दोपहर की। आह हाँ भी की मूड है हूँ, मूँह हाथ नहीं धोन जाना? ना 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 ये काम तो करना ही नहीं, ना अज कह तो दोबारा ना आखी। अच्छा तो चलो फिर करने नाश्ता रोटी खाने तो थोड़ी देर बाद जो बाहर निकलने तो पानी तत्ता करा के मुँह धोने। कसम ना तोड़ियो, कसम ना तोड़ियो। ਤੰਡੀ ਕੀ ਆਖਣ ਦੇ 2 ਮਿੰਟ ਖਲੋ ਜਾਓ, ਚਾਹ ਪੱਕਣ ਦੀ, ਚਾਹ ਪੱਕ ਲਵੇ ਤੇ ਫਿਰ ਜਿਹੜਾ ਨਾ ਰੋਟੀ ਦੇ ਨਾਲ ਹੀ ਚਾਹ ਪੀ ਲਿਓ ਗਰਮ ਕਰਨ ਦੇ। ਮੈਂ ਕਿਹਾ ਹੁਣ ਚਾਹ ਦਾ ਇੰਤਜ਼ਾਰ ਕਰ ਲਈਏ। ਸਟਾਰਟ ਕਰ ਦਿਓ ਕੰਮ। ਆ ਜਾ ਯਾਰ, ਆ ਜਾ ਛੇਤੀ ਲੈ ਆ ਚਾਹ। ਦੇਖੋ ਇਹ ਸਬਰ ਕਰ, ਹੁਣ ਵੀ ਚਾਹ। ਤੂੰ ਚੌਥੀ ਵਾਰੀ ਆ ਗਿਆ, ਤੁਰ ਜਾ ਪਿਛਾ ਹੁਣ। ਕਮਲਾ ਹੀ ਹੋ ਗਿਆ ਜੀ। ਚਾਹ ਲੈ ਕੇ करा ला पे मूह नहीं धोते, जिनी सर्दी है आप दस धोते हो। जिवें कि तुहानूं पता कि इन्नी सर्दी च जट जिगरा करके बड़ी वड्डी जिहड़ा ना हिम्मत जी करके ना मैं पानी दे लागे गया, मैं मुँह धो लिया तो वापस आया तो उन्होंने रोटियां भी खाने ठंडियां, तो मैं आख्या चुप्पर चाह ही पी लेने। तो फिर वेखो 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 इज्जत जट दी, मेरी मासी गर्म गर्म रोटी लैके आई है। इधर चेक करो गर्मा गर्म ताज़ा परौंठा, आ थले जे दो ने ना ठंडे ठंडे, ये मेरे कजन खान की, मैं खाऊंगा ताज़ा। तो चलो हमें जल्दी जल्दी नाश्ता कर लीजिए। अलहमदुल्ला जी नाश्ता करके जान के रोटी खा के दोपहर दी मैं फिर बिस्तरे जवाड़ गया, तो सामा भाई अजे इधर खा पी रहे जे। तो यह नहीं इतने मैं बावलपुर आया आकफ के घर के दिन रहा, उ भी अपने घर भी सारे थावे तो ये हाल है, जो नाश्ते की रूटीन जी ना सुबह की 12-1 बजे होंगे, क्योंकि भाई तुम्हें तो पता जिनी सर्दी पैंती भी पिस्तरिया जो नहीं निकलिया जाता, दिल ही नहीं करता निकल, तो एक बार मौसम इवें सारा दिन रहा इंजी लगता जमें सुबह हो रही है जे हूँ, तो इस चक्कर जी तो यानी कि साड़ी ना मोरनिंग रूटीन समझ लो भागती जिहड़ा ना दोपहर की रोटी समझ लो, पर असी जानी ना अपने वालों सवेर का खाने ही खा रहे हैं जो सवेरे उठ के खाई का। टाइम दिन के 12 बज गए जी, तो इधर अपना समा भाई अपने कुआरे हाथों नाल फिर चाह के कप फड़ लिया है जी। तो चलो हूँ जा लेंगे तो ब्रश कर लेंगे, करने तो बाद फिर निकलने बाहर, क्योंकि मौसम आज सारा दिन ही है जिदा रहना ठंड वाला ही, तो बाहर निकलने बाहर के हालात में चेक करवाने घूमने फिरने सारा दिन बिस्तरे से थोड़ी लंघ जाने, कल भी सारा दिन घर ही रहे सर रात भी अगू, तो अज फिर 12 बज गए। ਮੌਸਮ ਦੇ ਹਿਸਾਬ ਨਾਲ ਤੇ ਗੁੱਡ ਮਾਰਨਿੰਗ, ਹਾਂਜੀ ਤੇ ਬਾਕੀ ਟਾਈਮ ਦੇ ਹਿਸਾਬ ਨਾਲ ਗੁੱਡ ਆਫਟਰਨੂਨ ਜੀ, ਤੇ ਜੱਟ ਆ ਗਏ ਨੇ ਆਪਣਾ ਪੰਜਾਬੀ ਰੂਪ ਜੀ, ਮੈਂ ਚਾਦਰ ਲੈ ਲਈਏ ਇਹਨਾਂ ਤਰ੍ਹਾਂ ਸ਼ਹਿਰੀ ਬਣਦੇ ਬੰਦੇ, ਮੈਂ ਤੇ ਉੱਥੇ ਮੇਰੀ ਹੱਡੀਆਂ ਆ ਕਰਕੇ ਕੁਲਫੀ ਬਣੀ ਹੋਏ, ਤੇ ਚਲੋ ਹੁਣ ਚੱਲਨੇ ਪਾਰਕ 'ਚ, ਦੱਸ ਸਾਧ ਗਿਆ ਸੀ ਘੁੰਮਣ ਫਿਰਨ, ਤੇ ਬਾਹਰੋਂ ਆਇਆ ਤੇ ਆਉਂਦਾ ਯਾਰ ਉੱਥੇ ਦੋਸਤ ਖੇਲਣ ਡੇ ਨੇ ਪਿੱਠੂ ਗਰਮ, ਪੰਜਾਬੀਆਂ ਜਿਹੜੇ ਨਿਆਣੇ ਦੀ ਨਿੱਕੇ ਨਿੱਕੇ ਹੁੰਦੇ ਉਹਦੀਆਂ ਖੁਆਇਸ਼ਾਂ ਸਾਡੀਆਂ ਸਪੈਸ਼ਲ ਗੇਮਾਂ, ਅਤੇ ਉਹ ਵੇਖ ਕੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ, ਚਲੋ ਚੱਲ ਕੇ ਤੁਹਾਨੂੰ ਵੀ ਖਾਂਦੇ ਹਾਂ ਨਾਲੇ ਦੋਸਤ, ਇਹਨਾਂ ਕਜ਼ਨਾਂ ਨੂੰ ਖਿਡਾਉਂਦੇ ਹਾਂ। अलहमदुल्ला जी बाकी बैकग्राउंड चेक करो, तो ठंडी ठंडी हल्की हल्की हवा लगन डी जी, तो इधर सामने पार्क जो दोस्त खेल रहे हैं, चलने चल के एक साइड के कोने किसी बह जाने तो दिखाने फिर किमें खेडी का पिट्ठू गर्म।
ਤੇ ਇਧਰ ਚੈੱਕ ਕਰੋ ਜੀ ਉਹ ਗੇਂਦ ਵਾਲਾ ਬੰਦਾ ਜੀ ਜਿਹਨੇ ਗੇਂਦ ਮਾਰਨੀ ਉਹ ਸਾਹਮਣੇ ਵਿਕਰੀਆਂ ਪਈਆਂ ਨੇ ਛੋਟੀ ਛੋਟੀਆਂ ਆਹ ਮੁੰਡੇ ਦੇ ਕੋਲ ਇੱਧਰ ਆਹ ਬੰਦੇ ਨੇ ਕੈਚ ਕਰਨੀ ਆ ਅਗਰ ਟੱਚ ਹੋ ਗਿਆ ਕੈਚ ਹੋ ਗਿਆ ਤਾਂ ਵੀ ਮਾਰੀ ਗਈ ਅਤੇ ਜੇ ਵੈਸੇ ਕੈਚ ਹੋ ਗਿਆ ਤਾਂ ਇੱਕ ਬਾਲ ਮਿਸ ਅਤੇ ਹੁਣ ਕਰ ਲੱਗੇ ਜੇ ਟਾਸ ਦੁਬਾਰਾ ਟੀਮ ਬਣੀ ਸਾਰਿਆਂ ਦੀ ਵਾਰੀ ਗਈ ਬੜੀ ਮਾੜੀ ਹੋਈ ਵਿਚਾਰਿਆਂ ਹਲੇ ਤੇ ਖੇਲੇ ਵੀ ਨਹੀਂ ਤੇ ਪਹਿਲਾਂ ਹੀ ਵਾਰੀ ਚੱਲ ਗਈ ਇਹ ਨਹੀਂ ਹੁੰਦਾ ਤੁਹਾਨੂੰ ਹੁਣ ਵੇਖੀ ਨਸਾਉਂਦੇ ਦੱਸ ਲੈਂਦੇ ਨੇ ਤੁਹਾਨੂੰ ਸ਼ਹਿਰੀ ਨੇ ਪਾਸ ਦਿੰਦੇ ਨੇ ਅਲੱਗ ਅਲੱਗ ਬਾਲ ਨੂੰ ਰੱਖਦੇ ਨੇ ਮਾਰਦੇ ਨੀ ਛੇਤੀ ਨੇ ਇੱਥੇ ਪੇਂਡੂ ਹੋਣ ਤੇ ਇਹਨਾਂ ਦੀ ਧੱਸ ਘੱਟ ਛੱਡੇ ਇਹ ਮਾਰ ਇਹਦਾ ਠੋਕ ਨਹੀਂ ਸੂ ਵੱਜੀ ਵੇਖ ਲਓ ਨਹੀਂ ਤੇ ਵੱਜੀ ਉਹ ਗੇਂਦ ਬਾਹਰ ਚਲੀ ਗਈ ਪਿੱਠੂ ਬਣਾ ਲਓ ਭੱਜ ਕੇ ਹੁਣ ਇੱਕ ਗਲਤੀ ਨੇ ਸਾਰੀ ਗੇਮ ਖਰਾਬ ਕਰ ਛੱਡੀ ਉਹਨਾਂ ਦੀ ਇੱਕ ਮੀਡ ਵੱਧ ਗਈ ਤਿੰਨਾਂ ਸਾਥੀਆਂ ਦੀ ਅਤੇ ਇਹ ਤਿੰਨੇ ਜਿਹੜੇ ਹੁਣ ਫਿਰ ਨੱਸਣ ਭੱਜਣਗੇ ਮਾਸ਼ਾਅੱਲਾ ਵੈਸੇ ਜਿਹੜਾ ਨਾ ਅਸੀਂ ਨਹੀਂ ਅੱਜ ਐਡੀ ਲਾਗਰਜ਼ੀ ਕਰਦੇ ਜਾਣ ਕਿ ਅਸੀਂ ਤਾਂ ਫਿਰ ਇਹਨਾਂ ਰਿਸਕ ਲਈਦਾ ਨਹੀਂ ਦੂਰੋਂ ਹੀ ਬਾਲ ਮਾਰ ਦਿੱਤੀ ਸੀ ਅਤੇ ਇਹ ਥੋੜ੍ਹੇ ਜਿਹਾ ਸ਼ਹਿਰੀ ਤਰੀਕੇ ਨਾਲ ਖੇਲਦੇ ਨਾਲੇ ਇੱਥੇ ਗਰਾਊਂਡ ਛੋਟੇ ਨੇ ਅਤੇ ਆਪਣੇ ਪਿੰਡਾਂ 'ਚ ਤੁਹਾਨੂੰ ਪਤਾ ਫਿਰ ਵੱਡੇ ਵੱਡੇ ਗਰਾਊਂਡ ਹੁੰਦੇ ਨੇ ਖੁੱਲ੍ਹੀਆਂ ਜਗ੍ਹਾ ਹੁੰਦੀਆਂ ਨੇ ਖੇਲਣ ਨੂੰ ਅਤੇ ਮੁੰਡੇ ਵੀ ਜ਼ਿਆਦਾ ਹੁੰਦੇ ਨੇ ਜਿੰਨਾ ਤੁਸੀਂ ਰੌਲਾ ਪਾਉਂਦੇ ਹੋ ਉਹਨਾਂ ਤੁਸੀਂ ਖੇਲਦੇ ਨਹੀਂ ਆਵੇ ਇਹਨਾਂ ਦੀ ਮੈਂ ਲਾਇਆ ਸਾਹਬ ਇਹਨਾਂ ਦਾ ਹਾਲ ਹੀ ਕੋਈ ਨਹੀਂ ਇੱਥੇ ਕੋਈ ਇੱਕ ਅੱਧਾ ਹੋਰ ਪੇਂਡੂ ਹੁੰਦਾ ਨਾ ਤੇ ਇਹਨਾਂ ਦੀਆਂ ਉਹਨੇ ਕੰਡਾ ਸੇਕ ਛੱਡਣੀਆਂ ਫਿਰ ਕੋਈ ਕੈਚ ਨਹੀਂ ਫੜਿਆ ਜਾਂਦਾ ਯਾਰ ਇੱਕ ਗੱਲ ਇਹਨਾਂ 'ਚ ਇਹ ਗਲਤੀ ਸਭ ਤੋਂ ਵੱਡੀ ਇੱਕ ਦੂਸਰੇ ਨੂੰ ਜਲਦੀ ਪਾਸ ਨਹੀਂ ਦਿੰਦੇ ਬਾਲ ਮੰਗਦੇ ਰਹਿੰਦੇ ਤੁਸੀਂ ਟਾਈਮ 'ਤੇ ਬਾਲ ਦਿਓ ਤਾਂ ਅਗਲੇ ਨੂੰ ਨਿਸ਼ਾਨਾ ਲਾਵੇ ਇਹ ਨਾ ਕਿਸੇ ਨਾ ਕਿਤੇ ਕਿਸੇ ਦਿਨ ਜੇ ਕਿਸੇ ਦਾ ਕੋਈ ਪੇਂਡੂ ਪ੍ਰਾਹੁਣਾ ਆ ਗਿਆ ਨਾ ਤੇ ਇਹਨਾਂ ਦੀਆਂ ਕੰਡਾਂ ਸੇਕੇ ਕਰਕੇ ਮੈਂ ਇਹਨਾਂ ਦਾ ਹਿਸਾਬ ਲਾ ਲਿਆ ਐਵੇਂ ਹੀ ਨੇ ਸਾਰੇ ਜਲਦੀ ਕਰੋ ਪਰਾਂ ਵੀ ਪਈਆਂ ਜੇ ਦੋ ਤਿੰਨ ਕਰ ਲਓ ਇਕੱਠੀਆਂ ਗਿਣ ਕੇ ਪੂਰੀਆਂ ਕਾਰ ਕੁਰ ਲਓ ਗਿਣ ਲਓ ਸੱਤ ਹੀ ਨੇ ਤਿੰਨ ਤਿੰਨ ਛੇ ਸੱਤ ਪੂਰੀਆਂ ਹੀ ਨੇ ਮੇਰਾ ਖਿਆਲ ਹੈ ਤਿੰਨ ਤਿੰਨ ਛੇ ਸੱਤ ਪੂਰੀ ਤੁਹਾਨੂੰ ਅੱਗੇ ਵੀ ਦੱਸਿਆ ਤੁਹਾਡੀ ਇੱਕ ਗਲਤੀ ਜਿਹੜਾ ਨਾ ਸਾਰੀ ਗੇਮ ਖਰਾਬ ਕਰਦੀ ਹੈ ਤੁਸੀਂ ਟਾਈਮ 'ਤੇ ਇੱਕ ਪਾਸ ਨਹੀਂ ਦਿੰਦੇ ਜੇ ਪਾਸ ਦਿੰਦੇ ਤੁਹਾਡੇ ਬਾਲ ਨਹੀਂ ਜੱਜ ਹੁੰਦਾ ਵਾਹ ਵਾਹ ਤੇਰੇ ਬੈਠਾ ਰਹਿ ਮੈਂ ਜਵਾਨਾਂ ਨੇ ਖੇਡ ਖੇਡ ਕੇ ਖੇਡ ਖੇਡ ਕੇ ਨਾ ਜਦੋਂ ਬੱਸ ਹੋਈ ਉਹਨਾਂ ਨੇ ਹੁਣ ਘਰ ਚੱਲੀ ਅਤੇ ਟਾਈਮ ਡੇਢ ਦਾ ਹੋ ਗਿਆ ਜੀ ਅਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ ਘਰ ਸਰਦੀ 'ਚ ਟਾਈਮ ਦਾ ਪਤਾ ਹੀ ਨਹੀਂ ਲੱਗਣ ਡਿਆ ਗੁਜ਼ਰੀ ਜਾਣ ਡਿਆ ਬਿਲਕੁਲ ਬਿਲਕੁਲ ਘਰ ਕੁਛ ਵਾਪਸ ਆ ਗਿਆ ਅਤੇ ਸ਼ੁਕਰ ਹੈ ਕਿ ਪਹਿਲੋਂ ਪਹਿਲੇ ਆ ਗਿਆ ਹੁਣ ਹਵਾ ਵੀ ਹਲਕੀ ਹਲਕੀ ਫਿਰ ਅੱਗੇ ਨਾ ਤੇਜ਼ ਹੋ ਗਈ ਕਿਤੇ ਬਿਲਕੁਲ ਹਲਕੀ ਜਿਹੀ ਸੀ ਹੁਣ ਥੋੜ੍ਹੀ ਜਿਹੀ ਤੇਜ਼ ਹੋ ਗਈ ਠੰਡ ਵਾਹਵਾ ਲੱਗਣ ਡੀ ਅਤੇ ਹੁਣ ਚੁੱਪ ਕਰਕੇ ਨਾ ਦਿਨੇ ਰਜ਼ਾਈਆਂ ਲਵਾਉਣ ਅਤੇ ਸਵੇਰੇ ਹੀ ਗਿਫਟਾਂ ਕਿਉਂਕਿ ਹੁਣ ਬਿਸਤਰਿਆਂ 'ਚ ਹੀ ਰਹਿਣਾ ਸ਼ਾਮ 'ਤੇ ਪਈ ਹੈ ਉਂਝ ਟਾਈਮ 3 ਦੇ ਕਰੀਬ ਤੁਰ ਗਿਆ ਅਤੇ ਇਹ ਸੀ ਮੇਰਾ ਅੱਜ ਦਾ ਵਲੋਗ ਉਮੀਦ ਕਰਨਾ ਤੁਹਾਨੂੰ ਚੰਗਾ ਲੱਗਾ ਹੋਏਗਾ ਚੰਗਾ ਲੱਗਾ ਤਾਂ ਲਾਈਕ ਕਰੋ ਸ਼ੇਅਰ ਕਰੋ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰੋ ਓਏ ਮੈਨੂੰ ਆਪਣਾ ਆ ਗਈ ਤਾਂ ਕਿ ਮੇਰੇ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਅਤੇ ਹੁਣ ਮਿਲਦੇ ਅਗਲੀ ਵੀਡੀਓ ਦੋਵਾਂ ਯਾਦ ਰੱਖਿਆ ਜੀ ਅੱਲਾ ਹਾਫਿਜ਼।